Okay, today our topic is phyllotaxy from the chapter Morphology of Flowering Plant. Morphology of Flowering Plants, the topic phyllotaxy. We're gonna start. What do you mean by phyllotaxy? Do you know about it? What is phyllotaxy or not? Hai kisi nu pata ki hundi phyllotaxy? No? Phyllotaxy can be defined as the branch of science which deals with the arrangement of leaves on a branch. ठीक है, arrangement of leaves on a branch. So की मतलब होया कि साढ़े कोई भी एक प्लांट आ सपोज आदि एक ब्रांच आ किसी भी प्लांट की उस ब्रांच के उत्ते लीव्स किस तरह अरेंज्ड आ. ठीक है, समहाउ तुसी देखे होंगे लीफ एक इधर हैगा या एक इधर अपोजिट साइड पे आ, है ना? ऐसे तरीके नाल इस तरह, है ना, कुछ होंगे आ कि जिदा ये लीफ हैगी लोअर सरफेस दूसरे के अपर सरफेस नू कवरअप कर रहा है. ठीक है, अलग अलग तरह दी फिलोटैक्सीज होंदिया ने. ऑपोजिट लीफ लगे हुए हैं तो उस टाइप की फिलोटैक्सीज नू असी की कहांगे ऑपोजिट टाइप. ठीक है, फिलोटैक्सी ऑपोजिट टाइप. इन मैं रेज कर दो. टाइप्स ऑफ फिलोटैक्सी. ठीक है, इन्हें की टाइप्स ने. फर्स्ट वन इज अपोजिट. ठीक है, सेकंड वन इज अल्टरनेट. देखो हुण इहनू असीं करदे हां नाल दे नाल इहनां दे डायग्राम देखदे हां ताकि तुहानू इहनू मतलब तुसीं क्लियर हो जाओ. इहदे लई व्हाट डू यू मीन बाय अपोजिट एंड अल्टरनेट? अपोजिट दा द सेम वे जो मैं पहला ड्रॉ किया, लीव्स ऑपोजिट ने. ठीक है, अल्टरनेट की होएगा लीव देन लीव. ठीक है, गॉट इट? अल्टरनेटिवली लीव्स जिहड़े हैगे दोनों साइड ते 1 2 3 4 अल्टरनेटिवली अल्टरनेट और इनू असीं वर्ल्ड भी समटाइम कह दिंदे आ क्योंकि जे असीं इसी ब्रांच नूं ध्यान नाल देखिए तां इहदा इक वर्ल्ड लाइक लग रहा ना, है ना, एक वर्ल दे विच उपर नू जा रहे हैं लीव्स, है ना, अल्टरनेट आ. ओके, हुण इहनां दी कोई एग्जाम्पल तुसीं अपने डेली रूटीन चो दे सकदे आ मैनू? एनी एग्जाम्पल? आ जिहड़ी हैगी आ ओपोजिट एंड सुपरपोज्ड तुहाडीआं बुक्स दे विच लिखिआ हैगा आ वर्ड ओपोजिट प्लस सुपरपोज्ड. सुपरपोज्ड का मतलब हुंदा है कि एक लीफ नू उहदे उपर वाले लीफ ने उहदे लोअर सरफेस नू कवरअप किया हुआ है, समझे? ठीक है ना, गॉट इट? हाँ जी, इहदी कोई एग्जाम्पल फ्रॉम योर डेली लाइफ? ब्लैक. हाँ जी, कोई एग्जाम्पल जल्दी दसो अल्टरनेट दी या सुपरपोज्ड एंड ऑपोजिट दी, कुछ भी याद होवे कोई माइंड च होवे. नहीं ते बुक्स ते देख लो, सामने पईआं बुक्स तुहाडे लिखिया होईआं ने. हाँ, ऑपोजिट एंड सुपरपोज दी जामुन. ठीक है, वेरी कॉमन फ्रूट, है ना,
सीजनल फ्रूट आ ते अल्टरनेट दी अल्टरनेट दी एग्जांपल ਤੁਹਾਡੇ ਅਰਾਊਂਡ ਬਹੁਤ ਸਾਰੇ ਪੇੜ ਇਹੋ ਜਿਹੇ ਹੈਗੇ ਆ ਪਲਾਂਟਸ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਅਲਟਰਨੇਟ ਲੀਵਸ ਆ ਠੀਕ ਆ ਐਂਡ ਉਹਨਾਂ ਚੋਂ ਵਨ ਆਫ ਦੈਮ ਇਜ਼ ਅ ਵਾਟ ਹਰਪ੍ਰੀਤ ਪਿੱਪਲ ਦੇਖ ਕੇ ਦੱਸੀ ਜਾਓ ਹੈ ਨਾ ਠੀਕ ਆ ਪਿੱਪਲ ਇਹਦੇ ਕੁਛ ਇਸ ਤਰ੍ਹਾਂ ਦੇ ਲੀਵਸ ਹੁੰਦੇ ਹੈਗੇ ਆ ਹੁੰਦਾ ਨਾ ਇਸ ਤਰ੍ਹਾਂ ਦਾ ਹੀ ਹੁੰਦਾ ਨਾ ਇਹ ਹੈ ਨਾ ਓਕੇ ਦੈਨ ਅਨਦਰ ਟਾਈਪ ਆਫ ਫਿਲੋਟੈਕਸੀ ਇਜ਼ ਥਰਡ ਟਾਈਪ ਆਫ ਫਿਲੋਟੈਕਸੀ ਇਜ਼ ਜਿਹੜੀਆਂ ਅਸੀਂ ਓਪੋਜ਼ਿਟ ਟਾਈਪ ਕੀਤੀਆਂ ਨਾ ਓਪੋਜ਼ਿਟ ਸੁਪਰਪੋਜ਼ਡ ਐਂਡ ਓਪੋਜ਼ਿਟ ਹੀ ਅੱਗੇ ਸਾਡੇ ਕੋਲ ਹੋਰ ਵੀ ਦੋ ਟਾਈਪਸ ਓਪੋਜ਼ਿਟ ਦੀਆਂ ਹੀ ਹੋ ਸਕਦੀਆਂ ਆ ਓਪੋਜ਼ਿਟ ਦੇ ਵਿੱਚ ਡੈਸੀਕੇਟ ਡੈਕਿਊਸੇਟ ਸੋਰੀ ਐਂਡ ਵਰਲਡ ਠੀਕ ਆ ਓਪੋਜ਼ਿਟ ਸੁਪਰਪੋਜ਼ਡ ਹੋ ਗਈ ਓਪੋਜ਼ਿਟ ਡੈਕਿਊਸੇਟ ਡੈਕਿਊਸੇਟ ਕੀ ਆ ਸਪੋਜ਼ ਆ ਸਾਡੇ ਕੋਲ ਬ੍ਰਾਂਚ ਆ ਇਹਦੇ ਵਿੱਚ ਦੋ ਲੀਫ ਇੱਦਾਂ ਲੱਗੇ ਹੋਏ ਆ ਠੀਕ ਆ ਐਂਡ ਦੋ ਲੀਫ ਇੱਥੇ ਇਸ ਸਾਈਡ ਐਂਡ ਇੱਕ ਇਹਦੀ ਬੈਕ ਸਾਈਡ ਠੀਕ ਆ ਸਮਝੇ ਹੁਣ ਇਟ ਇਜ਼ ਨੋਟ ਥਰੀ ਡਿਮੈਂਸ਼ਨਲ ਐਂਡ ਆਈ ਸ਼ੋ ਯੂ ਹੀਅਰ ਦੋ ਲੀਫ ਇੱਕ ਇੱਧਰ ਐਂਡ ਇੱਕ ਇੱਧਰ ਲੱਗਾ ਹੋਏਗਾ ਐਂਡ ਦੋ ਲੀਫ ਇੱਕ ਇੱਧਰ ਐਂਡ ਇੱਕ ਇੱਧਰ ਲੱਗਾ ਹੋਊਗਾ ਠੀਕ ਆ ਸਮਝੇ ਫਿਰ ਦੋ ਇੱਧਰ ਵਨ ਟੂ ਫਿਰ ਇੱਧਰ ਵਨ ਐਂਡ ਟੂ ਠੀਕ ਆ ਇਹ ਹੈਗਾ ਹੈ ਥੋੜ੍ਹੇ ਥੋੜ੍ਹੇ ਡਿਸਟੈਂਸ 'ਤੇ ਇੱਕ ਨੋਡ ਇੱਥੇ ਹੈਗੀ ਆ ਸੈਕਿੰਡ ਨੋਡ ਆਹ ਹੋ ਗਈ ਥਰਡ ਨੋਡ ਫਿਰ ਆਹ ਹੋ ਗਈ ਫੋਰਥ ਨੋਡ ਆਹ ਹੋ ਗਈ ਐਂਡ ਇਸ ਟਾਈਪ ਦੀ ਕੋਈ ਐਗਜ਼ਾਮਪਲ ਤੁਹਾਨੂੰ ਪਤਾ ਹੋਵੇ ਬਹੁਤ ਕਾਮਨ ਆ ਇਨ ਯੂਅਰ ਹੋਮਸ ਪੜ੍ਹ ਲਓ ਪੜ੍ਹ ਕੇ ਦੱਸੀ ਜਾਓ ਨਾ ਓਸੀਮਮ ਤੁਲਸੀ ਠੀਕ ਆ ਓਪੋਜ਼ਿਟ ਡੈਕਿਊਸੇਟ ਦੀ ਓਸੀਮਮ ਤੁਲਸੀ ਐਗਜ਼ਾਮਪਲ ਆ ਇਸ ਤੋਂ ਇਲਾਵਾ ਕੋਈ ਹੋਰ ਐਗਜ਼ਾਮਪਲ ਹੋਵੇ ਇਹਦੀ ਕੈਲੋਟ੍ਰੋਪਸ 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 ਦਾ ਅਦਰ ਨੇਮ ਕੀ ਆ ਨੋਰਮਲ ਕਾਮਨ ਨੇਮ ਅੱਕ ਸੁਣਿਆ ਕਦੇ ਸੁਣਿਆ ਜਾਂ ਨਹੀਂ ਉਹਦੀ ਵੀ ਫਿਲੋਟੈਕਸੀ ਤੁਸੀਂ ਦੇਖ ਸਕਦੇ ਆ ਤੁਹਾਡੇ ਅਰਾਊਂਡ ਇਹ ਪਲਾਂਟਸ ਜਿਹੜੇ ਹੈਗੇ ਆ ਅਵੇਲੇਬਲ ਆ ਠੀਕ ਆ ਦੈਨ ਥਰਡ ਮੋਸਟ ਕਾਮਨ ਫਿਲੋਟੈਕਸੀ ਇਜ਼ ਵਰਲਡ ਨੀਚੇ ਨਹੀਂ ਦਿਖਣਾ ਉੱਪਰ ਕਰ ਦਿੰਦੀ ਹਾਂ ਜੀ ਮੈਂ ਇੱਥੇ ਵਰਲਡ ਵਰਲਡ ਦੇ ਵਿੱਚ ਕੀ ਹੋਊਗਾ ਬ੍ਰਾਂਚ ਆ ਠੀਕ ਆ ਉਸ ਬ੍ਰਾਂਚ ਦੇ ਉੱਤੇ ਲਾਈਕ ਜਿੱਦਾਂ ਆਹ ਨੋਡ ਆ ਸਪੋਜ਼ ਐਂਡ ਆਹ ਨੋਡ ਆ ਠੀਕ ਆ ਇਹਦੇ ਸਾਰੇ ਪਾਸੇ ਹੀ ਲੀਵਸ ਹੋਣਗੇ ਦਿਸ ਦਿਸ ਹੇਅਰ ਠੀਕ ਆ ਬੈਕ ਸਾਈਡ 'ਤੇ ਵੀ ਇੱਕ ਪੂਰਾ ਵਰਲ ਉੱਥੇ ਲੀਵਸ ਦਾ ਹੋਊਗਾ ਦੈਨ ਇੱਥੇ ਸੇਮ ਵੇ ਹੋਊਗਾ ਠੀਕ ਆ ਇਹਦੀ ਐਗਜ਼ਾਮਪਲ ਇਜ਼ ਨੀਰੀਅਮ ਠੀਕ ਆ ਨੀਰੀਅਮ ਨੀਰੀਅਮ ਦਾ ਪਲਾਂਟ ਜ਼ਿਆਦਾਤਰ ਤੁਸੀਂ ਦੇਖਦੇ ਹੈਗੇ ਆ ਰੋਡਸ ਜਿਹੜੀਆਂ ਬਣੀਆਂ ਆ ਨਾ ਰੋਡਸ ਦੇ ਸੈਂਟਰ 'ਚ ਡਿਵਾਈਡਰਸ ਨੇ ਹੈ ਨਾ ਉੱਥੇ ਇਹ ਨੀਰੀਅਮ ਬਹੁਤ ਜ਼ਿਆਦਾ ਲੱਗੀ ਹੋਈ ਹੁੰਦੀ ਆ ਇਹਨੂੰ ਲੰਬੇ ਲੰਬੇ ਇਹਦੇ ਲੀਵਸ ਹੁੰਦੇ ਆ ਐਂਡ ਇਹਨੂੰ ਪਿੰਕ ਜਾਂ ਯੈਲੋ ਕਲਰ ਦੇ ਫਲਾਵਰਸ ਜਿਹੜੇ ਹੈਗੇ ਲੱਗਦੇ ਆ ਠੀਕ ਆ ਔਰ ਇਨ ਅਦਰ ਵੇ ਯੂ ਕੈਨ ਸਰਚ ਐਟ ਗੂਗਲ ਐਂਡ ਹੈਵ ਅ ਲੁੱਕ ਔਨ ਆਲ ਦੀਜ਼ ਐਗਜ਼ਾਮਪਲਸ ਜੇ ਤੁਹਾਨੂੰ ਸਟਿਲ ਨਹੀਂ ਪਤਾ ਲੱਗ ਰਿਹਾ ਕਿ ਕਿਹੜਾ ਪਲਾਂਟ ਆ ਹੈ ਨਾ ਤਾਂ ਤੁਸੀਂ ਉਹਨੂੰ ਸਰਚ ਕਰਕੇ ਦੇਖ ਸਕਦੇ ਆ ਠੀਕ ਆ ਨੀਰੀਅਮ ਇਜ਼ ਵੈਰੀ ਕਾਮਨ ਆਨ ਦਾ ਰੋਡ ਸਾਈਡਸ ਠੀਕ ਆ ਸੋ ਦਿਸ ਵਾਜ਼ ਅਬਾਊਟ ਦਾ ਫਿਲੋਟੈਕਸੀ ਠੀਕ ਆ ਦ ਨੈਕਸਟ ਟੋਪਿਕ ਇਜ਼ ਦਾ ਮੋਡੀਫਿਕੇਸ਼ਨ ਆਫ ਲੀਵਸ ਠੀਕ ਆ